I'm Noor Muhammad. This is my story. 476 ਗਾਹਬੇ ਵਿੱਚ ਮੈਂ ਪੈਦਾ ਹੋਇਆ ਤੇ ਫਿਰ 211 ਚ ਮੈਂ ਪੜ੍ਹਿਆ। ਉੱਥੇ ਅਸੀਂ ਪੰਜ ਭਾਈ ਸਾਂ, ਪੰਜ ਭਾਈ ਤੇ ਮਾਂ ਪਿਓ ਤੇ ਇੱਕ ਸਾਡੀ ਭੈਣ ਸੀ। ਗਲਾਸਗੋ ਆ ਕੇ ਤੇ ਮੈਂ ਬੜਾ ਉਦਾਸ ਤੇ ਪਰੇਸ਼ਾਨ ਰਿਹਾ। ਫਿਰ ਮੈਨੂੰ ਮੇਰੇ ਸ਼ੇਰ ਬੱਦਰ ਵਾਲੇ ਮੇਰੇ ਦੋਸਤ ਸਨ, ਮੇਰੇ ਗਰਾਈ ਸਨ, ਤੇ ਇਹਨਾਂ ਨੇ ਮੈਨੂੰ ਸੂਟਕੇਸ ਭਰਤਾ ਸਟੈਚੀ ਕੇਸ ਦਾ ਕਿ ਸਮਾਨ ਜਿਹੜਾ ਬਿਜ਼ਨਸ ਕਰਦੇ ਆ ਸੂਟਕੇਸ ਦੀ ਬਿਜ਼ਨਸ, ਉਹ ਮੈਂ ਭਰਦਾ ਰਿਹਾ ਤੇ ਮੈਥੋਂ ਉਹ ਕੰਮ ਹੋਵੇ ਹੀ ਨਾ। ਮੈਂ ਇੰਗਲਿਸ਼ ਨਹੀਂ ਬੋਲ ਸਕਦਾ, ਨਾਲੇ ਮੈਂ ਪਰੇਸ਼ਾਨ ਹੋ ਗਿਆ ਇਕੱਲਾ, ਤੇ ਉਹ ਛੱਡ ਕੇ ਆਇਆ ਭੈਣ ਭਾਈਆਂ ਨੂੰ, ਤੇ ਮੈਂ ਉੱਥੇ ਰੋਣਾ ਜਾ ਕੇ ਬਾਹਰ। ਮੇਰਾ ਭਰਾ ਪਾਕਿਸਤਾਨ ਨੂੰ ਗਿਆ ਵਿੱਚੋਂ ਦੀ, ਫਿਰ ਮੈਨੂੰ ਉਹਨੇ ਸੁਣਾ ਦਿੱਤਾ ਕਿ ਤੇਰਾ ਆਪਣੇ ਮੀਆਂ ਨਾ ਵਾਲਾ ਸਾਹਿਬ ਉਹ ਤੈਨੂੰ ਯਾਦ ਕਰਦੇ ਸੀ। ਫਿਰ ਮੇਰਾ ਮੁੰਡਾ ਸੀ ਸ਼ਾਹਿਦ ਤੇ ਕੁੜੀ ਸੀ ਇੱਕ ਬੱਚੀ, ਇਹ ਛੋਟੀ ਬੱਚੀ ਸੀ ਮਹੀਨੇ ਇੱਕ ਦੀ। ਤੇ ਫਿਰ ਮੈਂ ਬਾਏ ਰੋਡ ਗਿਆ, ਪਹਿਲੇ ਬਾਏ ਸ਼ਿਪ ਗਿਆ, ਫਿਰ ਮੈਂ ਬਾਏ ਰੋਡ ਗਿਆ ਕਿਸੇ ਦੋਸਤ ਦੇ ਨਾਲ। ਉੱਥੇ ਜਾ ਕੇ ਮੈਂ ਰਿਹਾ, ਆਪਣੇ ਭਰਾ ਦੀਆਂ ਬੱਚਿਆਂ ਨੂੰ ਲਿਆਂਦਾ, ਬੱਚਿਆਂ ਨਾਲ ਪਾਸਪੋਰਟ ਬਣਾਏ, ਵੀਜ਼ੇ ਲਵਾਏ। ਫਿਰ ਮੈਂ ਬਾਏ ਰੋਡ ਹੀ ਆਇਆ। ਬਾਏ ਰੋਡ ਆਇਆ ਤੇ ਹਲੇ ਕਿਸੇ ਦੋਸਤ ਨਾਲ, ਉਹ ਦੋਸਤ ਦੀ ਗੱਡੀ ਖਰਾਬ ਹੋ ਗਈ ਜਰਮਨ ਜਾਣ ਕੇ। ਜਰਮਨ ਦੀ ਗੱਡੀ ਖਰਾਬ ਹੋ ਗਈ ਤੇ ਫਿਰ ਉਹ ਗੱਡੀ ਪੁਰਾਣੀ ਸੀ ਉਹਦੀ, ਜਿਹੜਾ ਪਹਿਲਾ ਦੋਸਤ ਸੀਗਾ ਉਹ ਹੋਰ ਸੀ ਕੋਈ, ਤੇ ਉਹ ਗੱਡੀ ਖਰਾਬ ਹੋ ਗਈ। ਤੇ ਫਿਰ ਮੈਂ ਉੱਥੇ ਟ੍ਰੇਨ 'ਤੇ ਆਇਆ ਆਪਣੇ ਫੈਮਿਲੀ ਕਿਤੇ, ਮੇਰੇ ਭਰਾ ਦੀ ਵਾਈਫ ਤੇ ਤਿੰਨ ਉਹਦੇ ਬੱਚੇ ਤੇ ਦੋ ਦੀਆਂ ਲੜਕੀਆਂ, ਇਹ ਨਾਲ ਮੇਰੇ। ਜ਼ਬਾਨ ਦੀ ਬੜੀ ਤਕਲੀਫ ਸੀਗੀ, ਜ਼ਬਾਨ ਦੀ। ਮੈਂ ਕਹਿੰਦਾ ਜੇ ਕਿਸੇ ਨੂੰ ਸੁਧਾਰ ਦੇਣੀ ਹੋਵੇ ਨਾ ਤੇ ਅਨਪੜ੍ਹ ਨੂੰ ਇੱਥੇ ਭੇਜ ਦਿਓ। ਇੰਨੀ ਉੱਥੇ ਜਿਹਨੂੰ ਉਂਗਲੂ ਉਹ ਇੰਗਲਿਸ਼ ਬੋਲਦਾ, ਅਸੀਂ ਬੋਲਦੇ ਨਹੀਂ ਜਾਣਦੇ ਇੰਨੀ ਇੰਗਲਿਸ਼, ਤੇ ਆਪਣਾ ਟਾਈਮ ਪਾਸ ਕਰ ਲਿਆ। ਵੈਸੇ ਇੱਦਾਂ ਹੋਇਆ, ਫਿਰ ਹੌਲੀ ਹੌਲੀ ਆਹਿਸਤਾ ਫਿਰ ਰਲ ਗਿਆ ਨਾਲ। ਫਿਰ ਉੱਥੇ ਨਾਲ ਹੀ ਮਸਜਿਦ ਬਣ ਗਈ ਇੱਕ, ਅਪਰ ਜਾਰਜ ਮਿਲ ਅਜੇ ਵੀ ਹੈਗੀ ਆ, ਅਪਰ ਜਾਰਜ ਹਡਰਸਫੀਲਡ। ਉੱਥੇ ਫਿਰ ਨਮਾਜ਼ਾਂ ਪੜ੍ਹ ਲੈਣੀਆਂ। ਤੇ ਉਦੋਂ ਨਾ ਕੋਈ ਮੌਲਵੀ ਸੀ ਤੇ ਨਾ ਕੋਈ ਕਬਰਸਤਾਨ ਸੀਗਾ ਤੇ ਨਾ ਕੋਈ ਜਨਾਜ਼ਾ ਪੜ੍ਹਨ ਦਾ ਇੰਤਜ਼ਾਮ ਸੀ, ਕੁਛ ਨਹੀਂ ਸੀ ਹੈਗਾ ਉਦੋਂ। ਤੇ ਮੇਰਾ ਇੱਕ ਬੱਚਾ ਫੌਤ ਹੋ ਗਿਆ ਸੀਗਾ, ਤੇ ਉਹ ਗੋਰਿਆਂ ਨੇ ਕੰਮ ਕੀਤਾ ਸਾਰਾ। ਜਨਾਜ਼ਾ ਅਸੀਂ ਪੜ੍ਹਿਆ ਸੀ ਜਾ ਕੇ, ਜਨਾਜ਼ਾ ਪੜ੍ਹ ਕੇ ਹਡਰਸਫੀਲਡ ਉੱਥੇ ਦਫਨਾ ਦਿੱਤਾ। ਤੇ ਹੁਣ ਵੇਖ ਲਓ ਅੱਜ ਮੌਲਵੀ ਬੜੇ ਨੇ, ਮਸਜਿਦਾਂ ਬੜੀਆਂ ਨੇ, ਕਬਰਸਤਾਨ ਬੜੇ ਨੇ, ਮੁਸਲਮਾਨ ਦਫਨਾਉਣ ਵਾਲੇ ਸਾਰੇ ਦਫਨਾਉਂਦੇ ਆ। ਤੇ ਉਦੋਂ ਕੋਈ ਨਹੀਂ ਸੀ ਹੈਗਾ ਇੰਤਜ਼ਾਮ, ਹੈ ਉਹ ਗੋਰੇ ਕਰ ਦਿੰਦੇ ਹਨ। ਤੇ ਪਿੱਛੋਂ ਮਾਂ ਪਿਓ ਦਾ ਛੱਡ ਕੇ ਆਇਆ, ਭੈਣ ਭਾਈ ਛੱਡ ਕੇ ਆਇਆ, ਉਹ ਉਦਾਸੀ ਸੀ ਭੈਣ ਭਰਾਵਾਂ ਦੀ। ਮਾਂ ਤਾਂ ਫੌਤ ਹੋ ਗਈ ਸੀ ਪਹਿਲੇ ਹੀ, ਬਾਪ ਸੀਗਾ। ਤੇ ਭਾਈ ਸਾਡਾ ਉਹਨਾਂ ਨਾਲ ਬੜਾ ਪਿਆਰ ਸੀ ਨਾ। ਰਿਆਜ਼ ਮੁਬਾਰਕ ਦਾ ਪਿਓ ਹੁੰਦਾ ਸੀਗਾ ਸ਼ੇਰ, ਮੁਹੰਮਦ ਸ਼ੇਰ ਜੱਟ ਬੋਲਦੇ ਹਨ, ਸ਼ੇਰ ਜੱਟ ਉਹ ਸੀ। ਇਹ ਮੁੰਡਾ ਸੀ ਉਹਨਾਂ ਰਿਆਜ਼ ਮੁਬਾਰਕ, ਬੱਚਾ ਸੀ ਇਹਦਾ। ਇੱਕ ਮੁੰਡਾ ਹੋਰ ਸੀਗਾ ਉਮਰ ਹਯਾਤ, ਉਹ ਉੱਥੇ ਪਾਕਿਸਤਾਨ ਹੁੰਦਾ ਵਾ। ਇਹਨਾਂ ਕੋਲ ਮੇਰਾ ਕੰਮ ਸੀਗਾ। ਮੈਨੂੰ ਅੱਜ ਤੱਕ ਕਿਸੇ ਨੇ ਉਹ ਨਹੀਂ ਆਖਿਆ ਸੜਕ 'ਤੇ, ਨਾ ਕਿਸੇ ਨੇ ਪਾਕੀ ਕਿਹਾ, ਨਾ ਕਿਸੇ ਨੇ ਗਾਲ ਕੱਢੀ ਹੈ, ਕੁਛ ਨਹੀਂ ਮੈਨੂੰ ਕਿਹਾ ਅੱਜ ਤੱਕ। ਕੱਲ੍ਹ ਦਾ ਪਤਾ ਨਹੀਂ, ਮੈਨੂੰ ਕੋਈ ਨਹੀਂ ਪ੍ਰੋਬਲਮ ਹੋਈ। ਇੱਥੇ ਮੈਂ ਮਸਜਿਦ 'ਚ ਮੈਂ 1984 ਜਾਂ 4 'ਚ ਹੀ ਆਇਆ ਵਾਂ। ਤੇ ਉਹ ਫਿਰ ਉਦੋਂ ਥੋੜ੍ਹੇ ਚਿਰ ਬਾਅਦ ਫਿਰ ਗੱਡੀ ਲੈ ਲਈ ਮਸਜਿਦ ਨੇ, ਹਰਸ ਨੂੰ ਬੋਲਦੇ ਲੈ ਲਈ। ਫਿਰ ਮੈਂ ਉੱਥੇ ਜਨਾਜ਼ੇ ਦੇ ਕੰਮ ਕਰਨ ਲੱਗ ਪਿਆ। ਫਿਰ ਮੈਂ ਡਰਾਈਵਿੰਗ ਕਰਨੀ, ਡਰਾਈਵਿੰਗ ਦੇ ਪਹਿਲੇ ਵੀ ਕਰਦਾ ਹਾਂ ਮੈਂ, ਲੇਕਿਨ ਫਿਰ ਮੈਂ ਉਹ ਨਾ ਮਈਤਾਂ ਲਿਆਉਣੀਆਂ, ਉਹਨਾਂ ਨੂੰ ਸੰਭਾਲਣਾ, ਉਹਨਾਂ ਨੂੰ ਨੁਹਾਲਣਾ ਧੁਆਲਣਾ, ਉਹਨਾਂ ਨੂੰ ਦਫਨਾ ਕੇ ਆਉਣਾ। ਤੇ ਮੈਂ ਉਹਨਾਂ ਦਾ ਕੀਤਾ ਕੰਮ ਉੱਥੇ, ਮੈਂ 26 ਸਾਲ ਕੰਮ ਕੀਤਾ ਵਾ ਉਹ ਮਈਤਾਂ ਨੇ, ਤੇ ਨਾਲ ਕੇਅਰ ਟੇਕਰੀ ਅੰਡਰਟੇਕਰ ਕੀਤਾ। ਤੇ ਹੁਣ ਫਿਰ ਮਿਸਾਲ ਹੋਇਆ, ਹੁਣ ਮੈਂ ਛੱਡ ਦਿੱਤਾ ਵਾ, ਛੱਡਿਆ ਆਪ ਹੀ ਕਿ ਬਿਮਾਰ ਹੋ ਗਿਆ ਵਾਂ। ਪਹਿਲੇ ਗੋਰੇ ਕਰਦੇ ਰਹੇ ਨਾ, ਗੋਰਿਆਂ ਨੇ ਪੈਸੇ ਚਾਰਜ ਕਰਨੇ, ਤੇ ਨਾਲੇ ਠੀਕ ਨਹੀਂ ਸੀ। ਮੈਂ ਤੇ ਮਾਈਂਡ ਕਰਦਾ ਰਿਹਾ ਕਿ ਆਪਣੀਆਂ ਔਰਤਾਂ ਨੇ ਮੁਸਲਮਾਨ ਤੇ ਗੋਰੇ ਹੱਥ ਲਾਉਂਦੇ ਆ ਇਹਨੂੰ, ਇਹ ਚੰਗੀ ਗੱਲ ਨਹੀਂ ਹੈਗੀ। ਤੇ ਉਹ ਕਹਿੰਦੇ ਠੀਕ ਤੇਰੀ ਗੱਲ ਸਹੀ ਆ। ਫਿਰ ਅਸੀਂ ਆਪਣਾ ਇੰਤਜ਼ਾਮ ਕੀਤਾ ਨਾ, ਹੁਣ ਅਸੀਂ ਆਪਣਾ ਇੰਤਜ਼ਾਮ ਕਰਨੇ ਆ, ਤੇ ਆਪਣਾ ਇੰਤਜ਼ਾਮ ਕਰਦੇ ਰਹੇ ਹਾਂ। ਠੀਕ ਆ, ਆਪਣੀ ਔਰਤ ਨੂੰ ਕੁਛ ਦਵਾਉਣਾ, ਅਸੀਂ ਕੋਈ ਬੰਦਾ ਹੱਥ ਨਾ ਲਾਵੇ। ਹੁਣ ਤੇ ਮੂੰਹ ਨਹੀਂ ਵੇਖਣਾ ਦਿੰਦੇ ਕਿਸੇ ਨੂੰ, ਉਦੋਂ ਨਹੀਂ ਇਹਨਾਂ ਗੱਲਾਂ ਦਾ ਪਤਾ, ਇਹ ਲੋਕਾਂ ਨੂੰ ਉਦੋਂ ਨਹੀਂ ਨਾ ਪਤਾ। ਨਾਲ ਉਦੋਂ ਇਹ ਦੁਨੀਆ ਨਹੀਂ ਸੀ ਇੰਨੀ ਹੈਗੀ, ਥੋੜ੍ਹੀ ਸੀ, ਤੇ ਉਦੋਂ ਕੋਈ
ਖਾ ਨਹੀਂ ਕਰਦਾ ਤੇ ਹੁਣ ਤੇ ਦੁਨੀਆ ਬਹੁਤ ਆ ਹੁਣ ਤੇ ਬਸ ਅੱਲਾ ਹੀ ਅੱਲਾ ਬੱਚੇ ਫੌਤ ਹੁੰਦੇ ਆ ਬੰਦੇ ਹੁੰਦੇ ਬੁੱਢੇ ਹੁੰਦੇ ਜਵਾਨ ਹੁੰਦੇ ਫੌਤ ਹੁੰਦੇ ਆ ਤੇ ਦਿਖਾਉਂਦਾ ਰਿਹਾ ਮੈਂ ਹੁਣ ਤੇ ਹੁਣ ਮਸਜਿਦ ਦਾ ਕੰਮ ਕਰਦਾ ਕਰ ਜਿੰਨਾ ਕੀਤਾ ਮਸਜਿਦ ਵਾਸਤੇ ਕੀਤਾ ਮੈਂ ਆਪਣੀ ਜ਼ਾਤ ਵਾਸਤੇ ਨਹੀਂ ਕੀਤਾ ਬਸ ਸਿੱਧੀ ਗੱਲ ਹੈਗੀ ਹੈ ਥੋੜ੍ਹਾ ਕੀਤਾ ਬਹੁਤਾ ਕੀਤਾ ਪਹਿਲੇ ਕਬਰਸਤਾਨ ਹੋਰ ਸੀ ਨਾ ਉਹਦਾ ਮੈਨੂੰ ਪਤਾ ਨਹੀਂ ਉਹ ਲੰਡਨ ਰੋਡ ਤੋਂ ਸੀਗਾ ਉਹਦਾ ਮੈਨੂੰ ਪਤਾ ਨਹੀਂ ਇੱਕ ਵਾਰ ਮੈਂ ਗਿਆ ਉੱਥੇ ਮੈਨੂੰ ਭੁੱਲ ਗਿਆ ਤੇ ਬਾਕੀ ਇੱਥੇ ਕਬਰਸਤਾਨ ਨੇ ਲਿੰਡਵੁੱਡ ਲਿਆ ਸੀਗਾ ਇੱਥੇ ਦਮ ਰਿਹਾ ਇੱਕ ਕਲੈਕਸ਼ਨ ਸੀ ਦੁਕਾਨ ਹੈਗਾ ਕਲੈਕਸ਼ਨ ਰੋਡ ਕਾ ਉੱਥੇ ਗਾਂ ਅੱਗੇ ਆਉਂਦਾ ਕਬਰਸਤਾਨ ਉੱਥੇ ਦਫਨਾਇਆ ਮੈਂ ਸਾਰਾ ਤਕਰੀਬਨ ਭਰ ਗਿਆ ਉਹ ਤਕਰੀਬਨ ਸਾਰਾ ਮੈਂ ਹੀ ਭਰਿਆ ਵਾ ਤੇ ਉਦੋਂ ਫਿਰ ਬਾਅਦ ਜਦੋਂ ਨਵਾਂ ਕਬਰਸਤਾਨ ਲਿਆ ਉੱਥੇ ਮੈਂ 2-3 ਮੈਤਾਂ ਦਫਨਾਈਆਂ ਨੇ ਉਦੋਂ ਗਾਂ ਫਿਰ ਮੈਂ ਨਹੀਂ ਗਿਆ ਬਿਮਾਰ ਹੋ ਗਿਆ ਜਿਹੜਾ ਵੀ ਪਾਕਿਸਤਾਨੀ ਆਇਆ ਨਾ ਪਹਿਲੇ ਕੋਈ ਹੋਵੇ ਮੈਂ ਹੋਵਾਂ ਉਹ ਉਦੋਂ ਇਹੋ ਖਿਆਲ ਸੀਗਾ ਕਿ ਅਸੀਂ 5 ਸਾਲ ਦੇ ਬਾਅਦ ਚੱਲ ਜਾਣਾ ਵਾ ਬਸ ਹੁਣ ਵਿੱਚ ਰਹਿੰਦੇ ਅੱਜ ਜਾਂਦੇ ਕੱਲ੍ਹ ਜਾਂਦੇ ਆ ਪਿੱਛੋਂ ਲੋਕਾਂ ਨੇ ਬੱਚੇ ਮੰਗਾ ਲਿਆ ਵਾਈਫਾਂ ਮੰਗਾ ਲਈ ਵਿਆਹ ਕਰ ਲਿਆ ਇੱਥੇ ਆ ਕੇ ਹੁਣ ਸਾਰੇ ਵਿੱਚ ਭਿੱਜ ਗਏ ਹੁਣ ਇੱਥੇ ਸ਼ਾਦੀਆਂ ਕਰਨੀਆਂ ਤੇ ਮੇਲ ਮਿਲਾਪ ਕਰ ਲਿਆ ਤੇ ਹੁਣ ਭੁੱਲ ਭੱਲ ਗਏ ਪਾਕਿਸਤਾਨ ਨੂੰ ਹੁਣ ਜਾਂਦਾ ਕੋਈ ਨਹੀਂ ਗਾ ਜਦੋਂ ਮੈਂ ਕਰਦਾ ਉਦੋਂ ਕੰਮ ਥੋੜ੍ਹਾ ਸੀ ਨਾ ਤੇ ਉਦੋਂ ਮੈਂ ਕੰਮ ਨਿਬੜਨ ਦਾ ਸਫਾਈ ਕਰਦਾ ਹਾਂ ਆਪ ਹੀ ਮਸਜਿਦ ਦੀ ਟਾਇਲਟਾਂ ਸਾਫ਼ ਕਰਨੀਆਂ ਵੁਜ਼ੂ ਵਾਲਾ ਥਾਂ ਸਾਫ਼ ਕਰਨਾ ਮਸਜਿਦ ਹੋਰ ਲਗਾਉਣੀ ਪਹਿਲੇ ਤੇ ਬੱਚੇ ਨਹੀਂ ਆਉਂਦੇ ਹੁੰਦੇ ਸਕੂਲਾਂ ਵਿੱਚ ਨਾ ਮਸਜਿਦਾਂ ਵਿੱਚ ਤੇ ਬਜ਼ੁਰਗ ਹੁੰਦੇ ਹਨ ਬਜ਼ੁਰਗ ਵੱਡੇ ਹੁੰਦੇ ਹਨ ਤੇ ਬਜ਼ੁਰਗਾਂ ਨਾਲ ਮਸਜਿਦ ਭੱਜ ਜਾਂਦੀ ਸੀਗੀ ਤੇ ਹੁਣ ਜਿਵੇਂ ਆਈ ਹੈ ਕਿ ਜਿਹੜੇ ਬਜ਼ੁਰਗ ਨੇ ਉਹ ਚਲੇ ਗਿਆ ਹੌਲੀ ਹੌਲੀ ਸਾਰੇ ਚਲੇ ਗਏ ਵਾਰੀ ਤੇ ਹੁਣ ਜਿਹੜੇ ਯੰਗ ਤੱਕ ਵਾ ਇਹ ਹੁਣ ਆਪਣਾ ਕੰਟਰੋਲ ਕਰਨ ਡਏ ਆ